الحمد لله الحمد لله نحمده ونستعينه ونستغفره ونؤمن به ونتوكل عليه ونعوذ بالله من شرور أنفسنا ومن سيئات أعمالنا من يهده الله فلا مضل له ومن يضلل فلا هادي له ونشهد أن لا إله إلا الله وحده لا شريك له ونشهد أن سيدنا وسندنا وحبيبنا وطبيبنا وملجأنا ومأوانا آلانا وأولانا غوثنا وغياثنا ومغيثنا محمدا عبده ورسوله صلى الله تعالى عليه وعلى آله وأصحابه أجمعين أما بعد فأعوذ بالله من الشيطان الرجيم بسم الله الرحمن الرحيم المتقين في جنات ونهر في مقعد صدق عند مليك مقتدر صدق الله مولانا العظيم إن الله وملائكته يصلون على يا أيها الذين آمنوا صلوا عليه وسلموا تسليما پڑھیے الصلاة والسلام عليك يا سيدي يا رسول الله وعلى آلك وأصحابك يا سيدي يا حبيب الله الصلاة والسلام عليك يا سيد الأشراف وعلى آلك وأصحابك يا جامع الأوصاف دلدار جرازی ہو جاوے دنیا نو منان دی لوڑ نہیں دلدار جرازی ہو دنیا نو منان دی لوڑ نہیں دکھ یار نو دسنا کافی ہے دنیا نو سنان دی لوڑ نہیں دکھ یار نو دسنا کافی ہے
ਮਾਦਰ ਦਾਦਾ ਜਿਉਂ ਜਿਉਂ ਵਧਦਾ ਤੇ ਸੁੱਖ ਮਿਲਦਾ ਜਦ ਯਾਰ ਦੇ ਗਮ ਦਾ ਜ਼ਖਮ ਲੱਗੇ ਫਿਰ ਮਰਮ ਲਗਾਉਣ ਦੀ ਲੋੜ ਨਹੀਂ ਜਦ ਯਾਰ ਦੇ ਗਮ ਦਾ ਜ਼ਖਮ ਮਿਲੇ ਫਿਰ ਮਰਮ ਲਗਾਉਣ ਦੀ ਲੋੜ ਨਹੀਂ ਨੇੜੇ ਹੋਵੇ ਮਰ ਜਾਇ ਯਾਰ ਦੇ ਕਦਮਾਂ ਵਿੱਚ ਵਿੱਚ ਹਸ਼ਰ ਉਠਾਉਣ ਦੀ ਲੋੜ ਨਹੀਂ ਦਿਲ ਦਾਰ ਜੇ ਰਾਜ਼ੀ ਹੋ ਜਾਵੇ ਦੁਨੀਆਂ ਨੂੰ ਮਨਾਉਣ ਦੀ ਲੋੜ ਯਾਰ ਨੂੰ ਦੱਸਣਾ ਕਾਫੀ ਏ ਵੈਰਾਂ ਨੂੰ ਸੁਣਾਉਣ ਦੀ ਲੋੜ ਨਹੀਂ ਬਾਦ ਅਜ਼ਮ ਦੋ ਸਲਾਮ ਮੁਅੱਜ਼ਜ਼ੋ ਮੁਹਤਰਮ ਹਾਜ਼ਰੀਨ ਕਿਰਾਮ ਜੁਮਾਤੁਲ ਮੁਬਾਰਕ ਦਾ ਮੁਬਾਰਕ ਮੌਕਾ ਅੱਲਾ ਦੇ ਘਰ ਦੇ ਵਿੱਚ ਹਾਜ਼ਰ ਹਾਂ ਔਰ ਅੱਜ ਦੇ ਜੁਮਾਤੁਲ ਮੁਬਾਰਕ ਤੇ ਉਨਵਾਨੇ ਗੁਫ਼ਤਗੂ ਪਿਛਲੇ ਜੁਮੇ ਐਲਾਨ ਕੀਤਾ ਸੀ ਮਹਿਬੂਬੇ ਮੁਸਤਫਾ ਕੁਰਰਤੋ ਉਯੂਨਿ ਸੁਲਹਾ ਸੈਯਦੁ ਤਾਬਈਨ ਹਜ਼ਰਤ ਸੈਯਦੁਨਾ ਉਵੈਸ ਕਰਨੀ ਰਜ਼ੀ ਅੱਲਾਹੁ ਤਾਲਾ ਅਨਹੋ ਆਪ ਦੀ ਜ਼ਾਤ ਪਾਕ ਦੇ ਹਵਾਲੇ ਦੇ ਨਾਲ ਗੁਫ਼ਤਗੂ ਦਾ ਉਨਵਾਨ ਹੋਏਗਾ ਔਰ ਆਪ ਦੀ ਮੁਬਾਰਕ ਜ਼ਾਤ ਔਰ ਸੀਰਤ ਤੋਂ ਸਾਡੇ ਵਾਸਤੇ ਕੀ ਸਬਕ ਨੇ ਇਸ ਦਾ ਬਿਆਨ ਹੋਏਗਾ ਦੁਆਏ ਅੱਲਾ ਕਰੀਮ ਮੇਰੀ ਜ਼ੁਬਾਨ ਤੇ ਕਲਮਾਏ ਹੱਕ ਜਾਰੀ ਫਰਮਾਏ ਔਰ ਮੈਨੂੰ ਤੁਹਾਨੂੰ ਸਭ ਨੂੰ ਸੁਣ ਸੁਣਾ ਕੇ ਉਸ ਦੇ ਉੱਤੇ ਅਮਲ ਦੀ ਤੌਫੀਕ ਅਤਾ ਫਰਮਾਏ ਮੁਹਤਸ਼ਮ ਸਾਮੀਨ ਕਿਰਾਮ ਕਾਇਨਾਤ ਦੇ ਅੰਦਰ ਅੱਲਾਹ ਰੱਬੁਲ ਆਲਮੀਨ ਨੇ ਕਮੋ ਬੇਸ਼ 1,24,000 ਅੰਬੀਆ ਇਕਰਾਮ ਅਲੈਹਿਮ ਸਲਾਮ ਮਬੂਸ ਫਰਮਾਏ ਫਿਰ ਉਹਨਾਂ ਅੰਬੀਆ ਇਕਰਾਮ ਅਲੈਹਿਮ ਸਲਾਮ ਦੇ ਨਾਲ ਉਹ ਸ਼ਖਸੀਅਤਾਂ ਉਹ ਹਸਤੀਆਂ ਜਿਨ੍ਹਾਂ ਨੇ ਮੁਲਾਕਾਤ ਕੀਤੀ ਤੇ ਉਹਨਾਂ ਨਬੀਆਂ ਤੇ ਈਮਾਨ ਲਿਆਏ ਫਿਰ ਉਹਨਾਂ ਦੇ ਉਸ ਮਿਸ਼ਨ ਦਾ ਹਿੱਸਾ ਬਣੇ ਔਰ ਦੁਨੀਆਂ ਤੋਂ ਤਸ਼ਰੀਫ ਲੈ ਗਏ ਉਹਨਾਂ ਨੂੰ ਅੰਬੀਆ ਕਰਾਮ ਅਲੈਹਿਮ ਸਲਾਮ ਦੇ ਸਹਾਬਾ ਕਿਹਾ ਜਾਂਦਾ ਹੈ ਜਿਵੇਂ ਹਜ਼ੂਰ ਅਲੈਹਿ ਸਲਾਤੁ ਵਸਲਾਮ ਦਰਜੇ ਦੇ ਇਤਬਾਰ ਨਾਲ ਸਾਰੇ ਨਬੀਆਂ ਤੋਂ ਅਫਜ਼ਲ ਨੇ ਨਫਸ ਨਬੂਵਤ ਦੇ ਅੰਦਰ ਨਬੀ ਹੋਣ ਦੇ ਅੰਦਰ ਸਾਰੇ ਨਬੀ ਬਰਾਬਰ ਨੇ ਲਾ ਨੁਫਰਿਕੁ ਬੈਨਾ ਆਹਦਿਮ ਮਿਰ ਰੁਸੁਲੀ ਅਸੀਂ ਕਿਸੇ ਰਸੂਲ ਦੀ ਤਫਰੀਕ ਨਹੀਂ ਕਰਦੇ ਕਿ ਕੋਈ ਅੱਧਾ ਹੈ ਪੌਣਾ ਹੈ ਜਾਂ ਸਵਾ ਗੁਣਾ ਨਹੀਂ ਨਬੀ ਹੋਣੇ ਸਾਰੇ ਬਰਾਬਰ ਨੇ ਲੇਕਿਨ ਤਿਲਕਰ ਰੁਸੁਲ ਫਦਲਨਾ ਬਾਦਹੁਮ ਅਲਾ ਬਾਦ ਅੱਲਾ ਫਰਮਾਉਂਦਾ ਹੈ ਅਸਾਂ ਰਸੂਲਾਂ ਨੂੰ ਬਾਜ਼ ਨੂੰ ਬਾਜ਼ ਤੇ ਫਜ਼ੀਲਤਾਂ ਅਤਾ ਫਰਮਾਈਆਂ ਮਿਨਹੁਮ ਮਨ ਕੱਲਮ ਅੱਲਾ
کچھ ایسے نے جنہاں اللہ نے کلام فرمایا کلیم اللہ نے ورفع بعضہم درجات، کچھ ایسے نے جنہاں دے حضرت کلیم اللہ تو بھی درجے بلند، یعنی نبی ہونے تے سارے برابر نے پر درجیاں دے وچ نبی کریم علیہ الصلوۃ والسلام سب تو افضل و اعلیٰ نے، ایویں ہی سارے انبیاء دے جڑے صحابہ سن شان والے، لیکن مصطفیٰ کریم صلی اللہ علیہ وسلم جویں نبیاں وچوں اعلیٰ نے، ایویں حضور دے صحابہ سارے نبیاں دے صحابہ نالوں اعلیٰ، اور صحابی ہونا اتنا بڑا شرف ہے، اتنی بڑی شان ہے کہ اونی دیر تک حضور دے زمانہ اقدس وچ کوئی اہل بیت نہیں بنیا جدوں تک حضور دا صحابی نہیں بنیا، یعنی حضور دی اہل بیت بننے واسطے بھی پہلے حضور دا صحابی بننا ضروری سی، حضور دے رشتہ داراں نوں، مثلاً حضور علیہ الصلوۃ والسلام آپ دے چچا حضرت سیدنا عباس بن عبد المطلب، حضور علیہ الصلوۃ والسلام انہاں دی بڑی شان بیان فرمائی ہے، لیکن مکہ پاک مصطفیٰ کریم صلی اللہ علیہ وسلم رہنے تے ایمان نہیں لیا، غزوہ بدر اچ کافراں نوں لڑن گئے، حضور دے ہائے سکے چچا اتنی دیر تک اہل بیت وچ نہیں شامل ہیں، باویں چچا لیکن حضور دے صحابی نہیں بنے، حضور دا کلمہ نہیں پڑھیا تے رشتہ نہیں، پھر غزوہ بدر دے قیدیاں شامل سن، جڑے قیدی ہوئے نا 70 بندے کافراں دے، او دے وچ آپ وی سن، تو اختصار اے وے کہ پھر غزوہ بدر تو بعد آپ ایمان لیا ہے، حضور دا کلمہ پڑھیا، پہلے حضور دے صحابی بنے تے مڑ حضور دی آل بیت بھی بنے، اور حضور جڑے مال فے ہوندے سی او دے وچوں انہاں نوں حصہ دیندے ہے، اور فرمایا کہ چچا جڑا ہے او وی باپ دی طرح ہوندا ہے، اے حضرت عباس دے، جدوں تک حضور دے خاندان والے بھی حضور دے صحابی نہیں بنے اونی دیر تک آل بیت وچ نہیں شامل ہوئے، تو صحابی ہونا اتنا بڑا شرف ہے، تو صحابی اوہ ہستیاں نوں کہا جاندا ہے جنہاں دے بارے نبی کریم علیہ الصلوۃ والسلام نے فرمایا لا یمس النار مسلما من رعانی او را من رعانی، فرمایا لوگو جس نے اسلام دی حالت وچ میرے نال ملاقات کیتی مینوں ویکھیا اونوں جہنم دی اگ نہیں چھوئے گی، اور فرمایا اور آمر رانی، صحابی ہونا ایڈی وڈی شان ہے کہ خود بھی جہنم تو بچ گیا، اور حضور فرما دے نے اور آمر رانی کہ جس مینو ویکھیا ہے انو ایڈا انمول ہو گیا، جس انو ویکھ لیا نا ان بھی اللہ جہنم تو آزاد فرما دے، لوگاں نو اصل وچ پتہ کوئی نہیں، جہالت ہے، جہالت جدو ہوندی ہے تو او پھر جاہلا نبیاں دا مقام بھی نہیں سمجھیا تے صحابی تے پھر صحابہ، تو عرض پیا کرنا ایک صحابی ہوندا ہے جس نبی پاک دی صحبت دا شرف حاصل کیتا ہے، ویکھنا ضروری نہیں کیونکہ کچھ نابینا صحابی حضرت عبداللہ بن ام مکتوم، آپ نو دیکھو تو ظاہری بینائی نہیں، تو ملاقات حضور نال جی دی ہو جائے اس نو صحابی کہہ دیں، جس صحابی دی زیارت کیتی ہوئے انو تابی کہا جاتا ہے، اور یہ زمانے ایسے نہیں کہ میرے کریم آقا رعوف الرحیم آقا پڑھو صلی اللہ تعالی علیہ وآلہ وسلم نے ارشاد فرمایا خیر القرون قرنی ثم الذین یلونہم ثم الذین یلونہم، فرمایا لوگو سارے زمانیاں تو چنگا تے بہتر تے اعلیٰ زمانہ میرا ہے، پھر جیڑا او دے نال ملیا ہے پھر جیڑا او دے نال ملیا ہے، تو پہلا زمانہ مصطفیٰ کریم دا اور پھر حضور دے صحابہ پھر تابعین تلے آقا علیہ الصلوۃ والسلام دا وصال مبارک ہو گیا، آپ قبر انور دے اندر تشریف لے گئے تے ہن صحابی بننا بند ہو گئے، ہن دنیا تے کوئی ولی ہو سکتا ہے، غوث ہو سکتا ہے، کتب ہو سکتا ہے، پر صحابی نہیں ہو سکتا، صحابی ایڈا وڈا عمل سی کہ دنیا دا کوئی عمل بڑو نقصان نہیں دیندا، جس حضور دی زیارت حضور نال ملاقات کیتی تے ایمان تے اودی موت ہو گئی،
पक्का जन्नती। दूजे अमाल जेड़े ने ओदे उन्हें नुकसान ही नहीं देंदे। क्यों? कि जेड़ा मुस्तफा करीम दी ज़ियारत हजूर नाल मुलाकात ने ये सारे चंगे अमलां तों वड्डा अमल है। मुर्शिद दा दीदार है बाहू सानू लख करोड़ा जाओ हुण कोई हजार साल जिंदा रवे ते हर साल हज करदा रवे ओ भी उस दर्जे ते नहीं पहुंच सकदा जिस ते सिर्फ ओ जिसने चंद लम्हे कलमा पढ़ के हजूर दी सोहबत इख्तियार कीती भावे एक नमाज भी नहीं पढ़ी ओदे वर्गा भी कोई नहीं हो। कई ऐसे साहबा बने कि जंग दे मैदान च कलमा पढ़िया उत्थे शहीद हो गए ओ सब तो उच्चे। तो इस चीज नू समझो कि साहबी अपने अमल नमाजा ते इन्हां चीजा नाल नहीं बनदा। साहबी बनदा है हजूर दी मुलाकात ते शरफ नाल सोहबत दे नाल ओ जिनू मिल गया ओदी शान ही शान है। तो ताबी जिस हजूर नू वेख्या ओदी भी बड़ी शान है। तो साहबा दे जेड़े सुल्तान ते सरदार ने हजरत सैयदना अबू बकर सिद्दीक रजी अल्लाह तआला वो पहला खलीफा वो पहला सहाबी हजरत अबू बकर सिद्दीक ने अगले महीने उन्होंने ना दा जिथे बहुत बड़ा जलसा भी होंदा है उन्होंने जिक्र भी करांगे। जिहड़े ताबी ने जिन्हां सहाबा की ज़ियारत कीती है उन्होंने जिहड़े सरदार ने जिन्होंने सैयद ताबईन आख्या गया है वह हजरत सैयदना उवैस करनी रज़ी अल्लाह तआला सहाबा दे सरदार हजरत अबू बकर सिद्दीक ते ताबईन दे सरदार हजरत सैयदना उवैस इब्ने आमिर रजी अल्लाह तआला ताबियों ने जिन्हों की आका करीम सल्लल्लाहु अलैहि वसल्लम नाल मुलाकात नहीं हुई पर ताबियों विचों भी ऐसे ताबी ने कि डायरेक्ट मुलाकात ते नहीं हुई पर नबी पाक सरकार दा फैज इन्ना मिलिया है कि महबूब मुस्तफा करीम अपने मिंबर ते अपनी मस्जिद नबवी शरीफ इन्ना दी शान बयान कीती है ना लै निशानियां बयान कीती है। तो हजरत उवैसे करनी रजी अल्लाह तआला अन्हु आप ऐसी हस्ती ने के मजहूलुन फिल अर्दी व मारूफुन फिस समा जमीन ते आप दी हस्ती पोशीदा है जबकि आसमान ते हर एक फरिश्ता उन्होंने बहुत अच्छी तरह जानता है और उन्होंने जिक्र किया जाता है। हजरत उवैसे करनी रजी अल्लाह तआला अन्हु आप एक अजीब शान दे मालिक ने आप दी शान सुनना बयान करना हजूर दी सुन्नत है हजूर ने खुद बयान कर देती ना। और दूसरा इन अंदर बहुत सारिया चीजा बहुत सारे सबक मिलते ने कि इस्लाम दा केड़ा केड़ा निजाम है। तो हजरत उवैसे करनी रजी अल्लाह तआला अन्हु यमन दे रहण वाले सन यमन दे ते यमन जेड़ा ना वो हजूर नू बड़ा प्यारा लगदा सी। आका करीम सल्लल्लाहु तआला अलैहि वसल्लम आपने इरशाद फरमाया अल ईमान यमान वल हिकमत यमानिया फरमाया लोगो ईमान ते है यमानी ईमान यमन वालेयां दा जेड़ा ईमान है ना ओदी हजूर ने बाकायदा शान बयान की के यमन आलियां दा ईमान ईमान ते उन्हूं सद्दे ने इहदा मतलब ए वे के जिदे ईमान दी हजूर तारीफ कर रहे ने और जिस पूरे इलाके दे बारे महबूब मुस्तफा करीम सल्लल्लाहु तआला अलैहि वसल्लम आप बयान कर दें उस चीज दी फिर कदरो मंजिलत कितनी ज्यादा होएगी। आका अलैहि सलातो वसलाम ने फरमाया कि अल ईमान यमान वल हिकमत यमानिया लोगो ईमान ते है यमानी ते हिकमत ते दानाई भी यमानी है। और यमन वालियां दा तारफ हजूर ने जदों कराया ना ते नाल ही अपने आशिक ते अपने प्यारे गुलाम ते अल्लाह दे प्यारे बंदे हजरत उवैस बिन आमिर अल मुरादी सुम्मल यमनी आप दा भी हजूर ने तारुफ करवा दिता। और आका करीम सल्लल्लाहु तआला अलैहि वसल्लम आपने उन्हां दा इंज तारुफ करवाया कि दुनिया हैरान ते परेशान कि कोई आका अपने गुलाम नू इन्ना भी जानदा हालांकि जाहिरी मुलाकात नहीं हुई
ਉਹਨਾਂ ਦਾ ਦਰਜਾ ਬੜਾ ਬੁਲੰਦ ਹੁੰਦਾ ਹੈ। ਉਹ ਇੰਜ ਦੇ ਹੁੰਦੇ ਨੇ ਕਿ ਰਾਂਧੇ ਦੁਨੀਆਂ ਦੇ ਵਿੱਚ ਨੇ, ਕਾਰੋਬਾਰ ਵੀ ਕਰਦੇ ਨੇ, ਲੇਕਿਨ ਦੁਨੀਆਂ ਉਹਨਾਂ ਦੇ ਦਿਲ ਵਿੱਚ ਨਹੀਂ ਹੁੰਦੀ, ਦੁਨੀਆਂ ਉਹਨਾਂ ਦੇ ਦਿਲ ਵਿੱਚ ਨਹੀਂ ਹੁੰਦੀ। ਉਹ ਦੁਨੀਆਂ ਤੋਂ ਬੇਰਗਬਤ ਹੀ ਹੁੰਦੇ ਨੇ, ਦੁਨੀਆਂ ਉਹਨਾਂ ਨੂੰ ਆਪਣੇ ਵੱਲ ਖਿੱਚ ਨਹੀਂ ਸਕਦੀ। ਕੁਝ ਅੱਲਾ ਦੇ ਵਲੀ ਐਸੇ ਹੁੰਦੇ ਨੇ ਕਿ ਜਿਹੜੇ ਜ਼ਾਹਿਰੀ ਇਤਬਾਰ ਤੇ ਵੀ ਤੇ ਬਾਤਨੀ ਤੇ ਵੀ ਦੁਨੀਆਂ ਤੋਂ ਸਾਈਡ ਤੇ ਹੁੰਦੇ ਨੇ, ਉਹ ਲੋਕਾਂ ਵਿੱਚ ਮਾਰੂਫ ਹੀ ਨਹੀਂ ਹੋਣਾ ਚਾਹੁੰਦੇ। ਹਜ਼ਰਤ ਸੈਯਦਨਾ ਵੈਸੇ ਕਰਨੀ ਆਪ ਨੂੰ ਅੱਲਾ ਨੇ ਇਹ ਮਨਸਬ ਦਿੱਤਾ ਸੀ ਕਿ ਆਪ ਲੋਕਾਂ ਵਿੱਚ ਮਾਰੂਫ ਨਾ ਹੋਣਾ ਚਾਹੁੰਦੇ, ਮਸ਼ਹੂਰ ਨਾ ਹੋਣਾ ਚਾਹੁੰਦੇ, ਲੋਕਾਂ ਦੇ ਨਾਲ ਜ਼ਿਆਦਾ ਮੇਲ ਮਿਲਾਪ ਇਸ ਚੀਜ਼ ਨੂੰ ਆਪ ਜ਼ਿਆਦਾ ਪਸੰਦ ਨਾ ਫਰਮਾਉਂਦੇ। ਰਾਮ ਸਾਹਿਬ ਇੱਥੇ ਅੱਗੇ ਅੱਜ ਸਾਹਿਬ ਨੂੰ ਅੱਗੇ ਦਿਓ ਨਾ, ਇਹਨਾ ਜੁਮਾ ਸ਼ਰੀਫ ਪੜਾਇਆ ਸੀ ਜਦੋਂ ਮੈਂ ਅਮਰਾ ਸ਼ਰੀਫ ਤੇ ਸੀ ਆਖਰੀ ਜੁਮਾ ਤੇ, ਤੁਸੀਂ ਸਾਰੇ ਲੋਕਾਂ ਬੜੇ ਖੁਸ਼ ਹੋਏ ਸੋ ਵੀ ਪਹਿਲੇ ਵੀ ਇਹਨਾਂ ਨੂੰ ਭੇਜਣਾ ਸੈ, ਤੇ ਮਾਸ਼ਾਅੱਲਾ ਅੱਲਾ ਪਾਕ ਇਹਨਾਂ ਨੂੰ ਸਲਾਮਤ ਰੱਖੇ। ਤੋ ਅਰਜ਼ ਇਹ ਪਿਆ ਕਰਨਾ ਕਿ ਹਜ਼ਰਤ ਸੈਯਦਨਾ ਉਵੈਸੇ ਕਰਨੀ ਰਜ਼ੀ ਅੱਲਾਹੁ ਤਾਲਾ ਅਨਹੋ ਉਹਨਾਂ ਔਲੀਆ ਅੱਲਾ ਵਿੱਚੋਂ ਨੇ ਜਿਨ੍ਹਾਂ ਨੂੰ ਦੁਨੀਆਂ ਤੋਂ ਜ਼ਾਹਿਰਨ ਵੀ ਬੇਰਗਬਤੀ ਸੀ ਔਰ ਬਾਤਿਨਨ ਵੀ। ਬਲੀ ਤੇ ਹੁੰਦਾ ਹੀ ਹੋਏ ਜਿਹੜਾ ਦੁਨੀਆਂ 'ਚ ਰਗਬਤ ਨਾ ਰੱਖੇ, ਦੁਨੀਆਂ ਉਹਦੇ ਦਿਲ 'ਚ ਨਾ ਜਾਏ। ਤੋ ਹਜ਼ਰਤ ਵੈਸੇ ਕਰਨੀ ਯਮਨ ਦੇ ਅੰਦਰ ਪੈਦਾ ਹੋਏ, ਕਬੀਲਾ ਆਪ ਦਾ ਮੁਰਾਦ ਕਬੀਲਾ ਸੀ ਉਹਦੇ ਅੰਦਰ ਪੈਦਾ ਹੋਏ ਔਰ ਦੀਨ ਦਾ ਇਲਮ ਬੜਾ ਸੀ ਆਪ ਕੋਲ, ਯਾਨੀ ਜਿਵੇਂ ਨਮਾਜ਼ ਪੜ੍ਹਨੀ ਹੈ, ਜਿਵੇਂ ਰੋਜ਼ਾ ਰੱਖਣਾ ਹੈ, ਅੱਲਾਹ ਦਾ ਖੌਫ, ਜਹਨਮ ਦਾ ਡਰ, ਇਹ ਸਾਰੀਆਂ ਚੀਜ਼ਾਂ ਆਪ ਦੇ ਅੰਦਰ ਮੁਕੰਮਲ ਤੌਰ ਤੇ ਸਨ। ਲੇਕਿਨ ਇਸ ਉਕਦੇ ਨੂੰ ਕੋਈ ਹੱਲ ਕਰੇ ਆ, ਜਿਹੜੇ ਅੱਜ ਕੱਲ੍ਹ ਸਿਰਫ ਜ਼ਾਹਿਰ ਬੀਨ ਲੋਕ ਨੇ ਜਿਹੜੇ ਰੂਹਾਨੀ ਫੈਜ਼ ਨਹੀਂ ਮੰਨਦੇ, ਉਹ ਇਸ ਉਕਦੇ ਨੂੰ ਹੱਲ ਕਰਨ ਕਿ ਜਿਨ੍ਹਾਂ ਦੀ ਨਾ ਹਜ਼ੂਰ ਨਾਲ ਮੁਲਾਕਾਤ ਹੋਈ, ਨਾ ਹਜ਼ੂਰ ਅਲੈਹਿ ਸਲਾਤੁ ਵਸਲਾਮ ਦੇ ਉਸ ਦੌਰ ਵਿੱਚ ਉਹ ਲੋਕਾਂ ਨਾਲ ਮਿਲਦੇ ਰਹੇ ਨੇ, ਕੋਈ ਬਾਜ਼ਾਰਾਂ ਜਾਂ ਜਿਹੜੇ ਉੱਥੋਂ ਮਦੀਨਾ ਸ਼ਰੀਫ ਜਾਂਦੇ ਆ, ਉਹਨਾਂ ਨਾਲ ਐਸਾ ਵੀ ਨਹੀਂ ਮਿਲਦਾ। ਲੇਕਿਨ ਆਪ ਨੂੰ ਦੀਨ ਦਾ ਸਾਰਾ ਪਤਾ ਹੈ, ਕੁਰਾਨ ਵੀ ਪੜ੍ਹਦੇ, ਨਮਾਜ਼ ਵੀ ਪੜ੍ਹਦੇ ਨੇ, ਅੱਲਾ ਦਾ ਖੌਫ ਵੀ ਬੜਾ ਹੈ, ਹਜ਼ੂਰ ਦੀ ਪਹਿਚਾਣ ਵੀ ਬੜੀ। ਹਜ਼ਰਤ ਵੈਸੇ ਕਰਨੀ ਰੂਹਾਨੀਅਤ ਦਾ ਉਹ ਮੀਨਾਰਾ ਨੇ ਕਿ ਆਮ ਜਿਹੜਾ ਕੋਰਾ ਬੰਦਾ ਹੈ, ਬਿਲਕੁਲ ਅੱਖਾਂ ਤੋਂ ਨਬੀਨਾ ਹੈ, ਦਿਲ ਦੀਆਂ ਅੱਖਾਂ ਨਹੀਂ ਆਉਂਦੀਆਂ, ਉਹਨੂੰ ਵੀ ਫੈਜ਼ ਦਿੰਦੇ ਨੇ ਵੀ ਤੇਰੇ ਵਿੱਚ ਖੁਦਾ ਦਾ ਖਤਿਆ ਕੁਝ ਵੀ ਹੈ ਤੇ ਜ਼ਰਾ ਸੋਚ ਤੇ ਸਹੀ। ਹਜ਼ੂਰ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਨਾਲ ਮੁਲਾਕਾਤ ਜ਼ਾਹਿਰਨ ਨਹੀਂ ਹੋਈ, ਲੇਕਿਨ ਹਜ਼ੂਰ ਨੂੰ ਜਾਣਦੇ ਇਹਨਾਂ ਨੇ ਕਿ ਬਾਦ ਰਿਵਾਇਤ ਚਾਹੁੰਦਾ ਹੈ ਕਿ ਹਜ਼ਰਤ ਸੈਯਦਨਾ ਫਾਰੂਕ ਆਜ਼ਮ ਰਜ਼ੀ ਅੱਲਾਹੁ ਤਾਲਾ ਨੂੰ ਤੇ ਹਜ਼ੂਰ ਮੌਲਾ ਕਾਇਨਾਤ ਇਹ ਦੋਵੇਂ ਜਦੋਂ ਮਿਲਣ ਗਏ ਨਾ, ਤੇ ਹਜ਼ਰਤ ਸੈਯਦਨਾ ਵੈਸੇ ਕਰਨੀ ਨੇ ਪੁੱਛਿਆ ਕਿ ਦੱਸੋ ਮੇਰੇ ਮਹਬੂਬ ਮੁਸਤਫਾ ਕਰੀਮ ਦੀ ਜ਼ਿਆਰਤ ਕੀਤੀ ਜੇ? ਨਖੇ ਜੀ ਇਹੀ ਤਾਂ ਸਾਡੇ ਕੋਲ ਸ਼ਰਫ ਹੈ। ਤੇ ਫਰਮਾਇਆ ਫਿਰ ਦੱਸੋ ਨਾ ਮੇਰੇ ਮਹਬੂਬ ਮੁਸਤਫਾ ਕਰੀਮ ਦੇ ਜਿਹੜੇ ਅਬਰੂ ਨੇ ਇਹ ਮਿਲੇ ਹੋਏ ਆਏ ਜਾਂ ਜੁਦਾ ਹੈ? ਇੱਕ ਤਰਫ ਆਏ ਨਹੀਂ, ਜ਼ਾਹਿਰੀ ਮੁਲਾਕਾਤ ਨਹੀਂ, ਲੇਕਿਨ ਦੂਜੀ ਤਰਫ ਕੁਰਬ ਇਤਨਾ ਹੈ। ਪੁੱਛਿਆ ਇਹਨਾਂ ਹਸਤੀਆਂ ਤੋਂ ਜਿਹੜੇ ਹਜ਼ੂਰ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਦੇ ਬਿਲਕੁਲ ਕਰੀਬ, ਦੱਸੋ ਮੇਰੇ ਕਰੀਮ ਆਕਾ ਦੇ ਅਬਰੂ ਮਿਲੇ ਹੋਏ ਸਨ ਜਾਂ ਜੁਦਾ ਸਨ? ਜਿਸੇ ਆਰਿਫ ਨੇ ਸਵਾਲ ਕੀਤਾ ਨਾ, ਤੇ ਦੋਵੇਂ ਹਸਤੀਆਂ ਹੈਰਾਨ ਇੱਕ ਦੂਜੇ ਨੂੰ ਤੱਕਦੀਆਂ ਤੇ ਫਰਮਾਇਆ ਜ਼ਿਆਰਤ ਤੇ ਕੀਤੀ ਹੈ ਪਰ ਮੁਸਤਫਾ ਕਰੀਮ ਦਾ ਜਲਾਲ ਇੰਨਾ ਹੈ ਕਿ ਅੱਖ ਜੰਮਦੀ ਨਹੀਂ ਚਿਹਰੇ ਤੇ। ਇਹ ਜਿਹੜਾ ਸਵਾਲ ਤੁਸੀਂ ਕੀਤਾ ਨਾ ਇਹਦਾ ਜਵਾਬ ਤੇ ਫਰਮਾਉਂਦੇ ਨੇ ਮੈਂ ਦੱਸਾਂ ਨਾ ਕਿ ਜੀ ਦੱਸੋ। ਫਰਮਾਇਆ ਕਰੀਮ ਆਕਾ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਨੂੰ ਜ਼ਰਾ ਦੂਰ ਤੋਂ ਵੇਖੀਆ ਤੇ ਅਬਰੂ ਮਿਲੇ ਹੋਏ ਨਜ਼ਰ ਆਉਂਦੇ ਸੀ, ਤੇ ਜੇ ਕਰੀਬ ਤੂੰ ਹੋ ਕੇ ਵੇਖੀ ਆ ਨਾ ਤੇ ਇੱਕ ਰੱਗ ਸੀ ਦਰਮਿਆਨ ਦੇ ਅੰਦਰ ਜਿਹੜੀ ਦੋਵਾਂ ਦੇ ਅੰਦਰ ਫਰਕ ਕਰ ਦਿੰਦੀ ਸੀ। ਕਰੀਬ ਤੂੰ ਵੇਖੀਏ ਤੇ ਮਿਲੇ ਇੰਨਾ ਲੱਗਦੇ, ਦੂਰੋਂ ਵੇਖੀਏ ਤੇ ਮਿਲੇ ਹੋਏ ਲੱਗਦੇ ਸੀ। ਇਹ ਜੇ ਫੈਜ਼ ਕਮਲੀ ਵਾਲੇ ਦਾ ਤਾਂ ਹੀ ਤੇ ਮੈਂ ਆਨਾ ਨੇੜੇ ਹੋਵੇ ਯਾ ਦੂਰ ਹੋਵੇ ਸਾਈਆਂ ਦੀ ਨਜ਼ਰ ਨਜ਼ਰ ਮਨਜ਼ੂਰ।
ਕਰ ਜਾਇ ਯਾਰ ਦੇ ਵਿੱਚ ਕਦਮਾ ਫਿਰ ਹਸ਼ਰ ਉਠਾਣ ਦੀ ਲੋੜ ਨਹੀਂ ਦਿਲਦਾਰ ਜੇ ਰਾਜ਼ੀ ਹੋ ਜਾਵੇ ਦੁਨੀਆ ਨੂੰ ਮਨਾਉਣ ਦੀ ਲੋੜ ਨਹੀਂ ਹਜ਼ੂਰ ਸੈਯਦ ਆਲਮ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਦੇ ਇਸ ਆਸ਼ਿਕ ਦਾ ਜ਼ਿਕਰ ਖੈਰ ਹਜ਼ੂਰ ਸੈਯਦ ਆਲਮ ਸੱਲੱਲਾਹੁ ਅਲੈਹਿ ਵਸੱਲਮ ਦੀ ਮੁਬਾਰਕ ਜ਼ੁਬਾਨ ਤੋਂ ਵੀ ਨਿਕਲਿਆ ਔਰ ਬਹੁਤ ਬੜੇ ਬੜੇ ਮੁਹੱਦਿਸੀਨ ਕਰਾਮ ਨੇ ਉਸ ਨੂੰ ਆਪਣੀ ਕੁਤਬ ਦੇ ਅੰਦਰ ਹਜ਼ੂਰ ਦਾ ਫਰਮਾਨ ਦਰਜ ਫਰਮਾਇਆ ਔਰ ਪੂਰਾ ਪੂਰਾ ਬਾਬ ਬੱਧਾ ਯਾਨੀ ਹੈ ਸਹੀ ਮੁਸਲਿਮ ਸ਼ਰੀਫ ਹੈ ਉਸ ਦੇ ਅੰਦਰ ਪੂਰਾ ਬਾਬ ਹੈ ਬਾਬ ਮਿਨ ਫਦਾਇਲ ਉਵੈਸ ਅਲ-ਕਰਨੀ ਰਜ਼ੀ ਅੱਲਾਹ ਤਾਲਾ ਅਨਹੁ ਹਜ਼ਰਤ ਉਵੈਸ ਕਰਨੀ ਦੀ ਫਜ਼ੀਲਤ ਔਰ ਸ਼ਾਨਾ ਦਾ ਇੱਕ ਪੂਰਾ ਬਾਬ ਬੱਧਾ ਤਾਂ ਕਿ ਦੁਨੀਆ ਨੂੰ ਪਤਾ ਲੱਗੇ ਇਹ ਕੰਮ ਐਵੇਂ ਨਹੀਂ ਬਲਕਿ ਇਹ ਬੜੀ ਸ਼ਾਨ ਵਾਲਾ ਹੈ ਹਦੀਸ ਪਾਕ ਦੇ ਅੰਦਰ ਆਉਂਦਾ ਹੈ ਕਿ ਅਨ ਅਹਲਲ ਕੂਫਤ ਵਫਦੂ ਇਲਾ ਉਮਰਾ ਕਿ ਹਜ਼ਰਤ ਸੈਯਦੁਨਾ ਉਮਰ ਫਾਰੂਕ ਰਜ਼ੀ ਅੱਲਾਹ ਤਾਲਾ ਅਨਹੁ ਦਾ ਦੌਰ ਹੈ ਤੇ ਆਪ ਦੇ ਕੋਲ ਅਹਲੇ ਕੂਫਾ ਹੈ ਔਰ ਇਹ ਜਿਹੜਾ ਸ਼ਹਿਰ ਹੈ ਨਾ ਕੂਫਾ ਦਾ ਇਹ ਹਜ਼ਰਤ ਉਮਰ ਫਾਰੂਕ ਰਜ਼ੀ ਅੱਲਾਹ ਤਾਲਾ ਅਨਹੁ ਦੇ ਦੌਰ ਚ ਹੀ ਫਤਹ ਵੀ ਹੋਇਆ ਇਹ ਫਤਹ ਵੀ ਈਰਾਨ ਕੂਫਾ ਮਿਸਰ ਬਸਰਾ ਇਹ ਸਾਰੇ ਹਜ਼ਰਤ ਉਮਰ ਫਾਰੂਕ ਰਜ਼ੀ ਅੱਲਾਹ ਤਾਲਾ ਅਨਹੁ ਦੇ ਦੌਰ ਦੇ ਅੰਦਰ ਫਤਹ ਹੋਏ ਕਾਦਸੀਆ ਮਦਾਇਨ ਇਹ ਸਾਰੇ ਇਲਾਕੇ ਇਹੀ ਵਜ੍ਹਾ ਹੈ ਕਿ ਦੁਨੀਆ ਦਾ ਹਰ ਕਾਫਿਰ ਕਾਫਿਰ ਤੂੰ ਕਾਫਿਰ ਨੂੰ ਵੇਖ ਲਓ ਹਿੰਦੂ ਵੀ ਉਹ ਜੋਸ਼ ਚਾਹ ਕੇ ਹਾਲਾਂਕਿ ਮੰਨਦੇ ਨਹੀਂ ਲੇਕਿਨ ਯਾ ਅਲੀ ਤੇ ਉਹ ਵੀ ਆਖ ਲੈਂਦੇ ਨਾਰਾ ਹੈਦਰੀ ਮਾਰ ਲੈਂਦੇ ਲੇਕਿਨ ਦੁਨੀਆ ਦਾ ਕੋਈ ਕਾਫਿਰ ਹਜ਼ਰਤ ਉਮਰ ਫਾਰੂਕ ਰਜ਼ੀ ਅੱਲਾਹ ਤਾਲਾ ਅਨਹੁ ਦਾ ਨਾਰਾ ਨਹੀਂ ਮਾਰਦਾ ਆਪਣੇ ਆਪ ਨੂੰ ਗੁਲਾਮ ਨਹੀਂ ਆਂਦਾ ਕਿਉਂ ਕਿ ਦੁਨੀਆ ਤੇ ਕੁਫਰ ਨੂੰ ਮਿਟਾਉਣ ਵਾਲੀ ਹਸਤੀ ਹਜ਼ਰਤ ਉਮਰ ਬਿਨ ਖਤਾਬ ਹਜ਼ਰਤ ਉਮਰ ਬਿਨ ਖਤਾਬ ਤੂੰ ਕਾਫਿਰ ਬੜੇ ਚੱਲਦੇ ਕਿਉਂਕਿ ਕਾਫਰਾਂ ਦੇ ਵਡੇਰੇ ਹੀ ਆਖਿਆ ਕਿ ਇੱਕ ਹੋਰ ਉਮਰ ਆ ਜਾਂਦਾ ਨਾ ਮੁਸਲਮਾਨਾਂ ਵਿੱਚ ਤੇ ਪੂਰੀ ਜ਼ਮੀਨ ਦੇ ਉੱਤੇ ਸਿਰਫ ਇਸਲਾਮ ਹੀ ਦੀਨ ਰਹਿਣਾ ਸੀ ਹੋਰ ਕਿਸੇ ਰਹਿਣਾ ਹੀ ਨਾ ਇਹ ਹਜ਼ਰਤ ਉਮਰ ਬਿਨ ਖਤਾਬ ਤੇ ਕੂਫਾ ਫਤਹ ਹੋਇਆ ਤੇ ਕੂਫਾ ਦੇ ਲੋਕ ਆ ਗਏ ਹਜ਼ਰਤ ਉਮਰ ਬਿਨ ਖਤਾਬ ਕੁਮ ਫੀਹਿਮ ਰਜੁਲੁਮ ਮਿਮਨ ਕਾਨਾ ਯਸਖਰੁ ਬਿ ਉਵੈਸ ਉਹਨਾਂ ਚ ਇੱਕ ਬੰਦਾ ਸੀ ਉਹਦਾ ਨਾਮ ਸੀ ਉਵੈਸ ਤੇ ਲੋਕ ਉਹਦੇ ਨਾਲ ਮਜ਼ਾਕ ਕਰਦੇ ਮਫਲੂਕੁਲ ਹਾਲ ਹਜ਼ਰਤ ਉਵੈਸ ਕਰਨੀ ਰਜ਼ੀ ਅੱਲਾਹੁ ਤਾਲਾ ਨੂੰ ਆਪ ਫਕਰ ਦੇ ਐਸੇ ਬਾਦਸ਼ਾਹ ਕਦੀ ਨਵਾਂ ਕੱਪੜਾ ਨਹੀਂ ਪਹਿਨਿਆ ਜਿਹੜੇ ਲੋਕ ਕੱਪੜੇ ਫੈਂਕ ਦਿੰਦੇ ਆਪ ਉਹ ਕੱਪੜੇ ਇਕੱਠੇ ਕਰਦੇ ਉਹਨਾਂ ਨੂੰ ਤਹਾਰਤ ਦਿੰਦੇ ਤਹਾਰਤ ਦੇ ਕੇ ਤੇ ਮੁੜ ਉਹਨਾਂ ਨੂੰ ਗਿੱਟਦੇ ਕੱਢ ਕੇ ਤੇ ਆਪਣਾ ਲਿਬਾਸ ਉਹਦਾ ਪਾਉਣ ਔਰ ਹਜ਼ਰਤ ਉਮਰ ਫਾਰੂਕ ਰਜ਼ੀ ਅੱਲਾਹ ਤਾਲਾ ਨੇ ਉਹਨਾਂ ਨੂੰ ਇੱਕ ਚਾਦਰ ਵੀ ਦਿੱਤੀ ਉਹਨਾਂ ਨੂੰ ਚਾਦਰ ਦਿੱਤੀ ਤੇ ਫਰਮਾਇਆ ਕਿ ਐ ਉਵੈਸ ਹੈ ਚਾਦਰ ਤੁਸੀਂ ਪਹਿਨ ਲਓ ਅਰਜ਼ ਕੀਤੀ ਹਜ਼ੂਰ ਨਹੀਂ ਮੇਰਾ ਦਿਲ ਕਰਦਾ ਹੈ ਕਿ ਮੈਂ ਇਹ ਨਾ ਪਹਿਨਾਂ ਕਿਉਂ ਕਿ ਕੁਰਾਨ ਕਹਿੰਦਾ ਹੈ ਲਤੁਸਾਲੁਨਾ ਯੌਮਾ ਇਜ਼ਿਨ ਅਨਿ ਨਈਮ ਤੁਹਾਡੇ ਕੋਲੋਂ ਜ਼ਰੂਰ ਹਰ ਨੇਮਤ ਦੇ ਬਾਰੇ ਪੁੱਛਿਆ ਜਾਣਾ ਹੈ ਸਵਾਲ ਹੋਣਾ ਹੈ ਮੈਂ ਅੱਗੇ ਹੀ ਅੱਲਾ ਦੀਆਂ ਇੰਨੀਆਂ ਨਿਮਤਾਂ ਇਸਤੇਮਾਲ ਕੀਤੀਆਂ ਨੇ ਕਿ ਉਵੈਸ ਅੱਲਾ ਨੂੰ ਉਹਦਾ ਕਿਵੇਂ ਹਿਸਾਬ ਦੇਵੇਗਾ ਲਿਆਜ਼ਾ ਨਵੀਂ ਚੀਜ਼ ਮੈਂ ਨਹੀਂ ਪੈਣੀ ਇਹ ਵੇਖੋ ਕਿ ਅਸੀਂ ਲੋਕ ਕਿਸ ਨਿਆਂ ਤੇ ਪਹੁੰਚ ਗਏ ਔਰ ਫਿਰ ਸਾਡੀ ਦੀਦਾ ਦਲੇਰੀ ਕਿਵੇਂ ਕਿ ਅਸੀਂ ਇੱਕ ਦੂਜੇ ਦੇ ਬਾਰੇ ਆਉਂਦੇ ਪਏ ਹੁੰਦੇ ਉਹ ਫਲਾਣਾ ਜੇ ਬਚ ਗਿਆ ਜਨਮ ਤੂੰ ਤੇ ਮੈਂ ਵੀ ਨਹੀਂ ਜਾਂਦਾ ਅਸਤਗਫਿਰੁੱਲਾ ਇੰਨੇ ਬੰਦੇ ਦਲੇਰ ਨੇ ਉਹ ਵੈਸੇ ਕਰਨੀ ਇਬਾਦਤ ਤੇ ਇਬਾਦਤ ਦੀ ਮਿਸਾਲ ਕੋਈ ਨਹੀਂ ਤੇ ਅੱਲਾ ਤਾਲਾ ਦਾ ਖੌਫ ਇਤਨਾ ਹੈ ਕਿ ਆਪ ਨਵਾਂ ਕੱਪੜਾ ਕਦੀ ਇਸਤੇਮਾਲ ਨਹੀਂ ਕੀਤਾ ਬਲਕਿ ਖਾਣਾ ਕਈ ਕਈ ਦਿਨ ਨਾ ਖਾਣਾ ਤੇ ਕਦੀ ਖਾਣਾ ਨਾ ਤੇ ਉਹ ਵੀ ਜਿਹੜਾ ਲੋਕ ਫੈਂਕ ਦਿੰਦੇ
ਕਿਤਾਬਾਂ ਚ ਲਿਖਿਆ ਕਿ ਇੱਕ ਦਫਾ ਇੱਕ ਐਸਾ ਢੇਰ ਜਿੱਥੇ ਲੋਕਾਂ ਨੇ ਫੇਂਕੀਆਂ ਸੀ ਤੇ ਖਰਬੂਜ਼ੇ ਦੀਆਂ ਛਿਲਕੇ ਉਹ ਪਏ ਸਨ। ਜਿਸ ਤਰ੍ਹਾਂ ਲੋਕ ਖਾਂਦੇ ਤੇ ਕੁਝ ਬਚ ਜਾਂਦਾ, ਆਪਨੇ ਉਹ ਉਠਾਏ ਤੇ ਉਹਨੂੰ ਧੋਤਾ ਤੇ ਕੋਲ ਜਿਹੜਾ ਹੈਸੀ ਨੇ ਰੂੜੀ ਤੇ ਕੁੱਤਾ ਉਹ ਬੋਲਿਆ, ਉਸਨੇ ਹੁਰਾਇਆ ਤੇ ਆਪ ਕਹਿਣ ਲੱਗੇ ਕਿ ਐ ਕੁੱਤੇ ਤੂੰ ਪਰੇਸ਼ਾਨ ਨਾ ਹੋ, ਮੈਂ ਕੋਈ ਤੇਰਾ ਖਾਣਾ ਤੇ ਨਹੀਂ ਚਾਹਿਆ। ਤੇਰੇ ਖਾਣ ਵਾਲੀ ਇਹ ਚੀਜ਼ ਨਹੀਂ, ਤੇਰੀ ਚਾਹੀ ਹੁੰਦੀ ਤੇ ਤੂੰ ਪਰੇਸ਼ਾਨ ਹੁੰਦੇ ਹੋ। ਉਹ ਵੈਸੇ ਕਰਨੀ ਬੰਦੇ ਤੇ ਬੰਦੇ ਨੇ ਨਾ, ਜਾਨਵਰਾਂ ਦਾ ਵੀ ਇੰਨਾ ਖਿਆਲ ਕੀਤਾ ਕਿ ਮੈਂ ਇਹਨਾਂ ਦਾ ਵੀ ਖਾਣਾ ਨਹੀਂ ਖਾਣਾ, ਜਿਹੜਾ ਲੋਕ ਸਮਝਦੇ ਸੀ ਕਿ ਇਹ ਕਿਸੇ ਨੂੰ ਦੇਣ ਵਾਲਾ ਨਹੀਂ। ਆਪ ਉਹ ਧੋ ਕੇ ਪਾਕ ਕਰਕੇ ਤਨਾਵਲ ਕਰਦੇ ਆਏ ਤੇ ਮੁੜ ਇਬਾਦਤ ਕਰਦੇ ਆਏ ਤੇ ਅੱਲਾਹ ਦਾ ਸ਼ੁਕਰ ਅਦਾ ਕਰਦੇ ਆਏ, ਰੋ ਰੋ ਕੇ ਅਰਜ਼ ਕਰਦੇ ਆਏ ਮਾਲਿਕਾ ਮੈਥੋਂ ਇਹਦਾ ਹਿਸਾਬ ਨਾ ਲੈ। ਅਸੀਂ ਲੋਕ ਅਜੇ ਸਾਹਿਬ ਤੂੰ ਬਿਲਕੁਲ ਜ਼ਿਹਨ ਚੋਂ ਕੱਢ ਦਿੱਤਾ, ਪਤਾ ਨਹੀਂ ਹੋਣਾ ਹੈ ਕੋਈ ਨਾ। ਅਸਤਗਫਿਰੁੱਲਾਹ, ਸਾਹਿਬ ਜ਼ਰੂਰ ਹੋਣਾ ਜੇ ਕੁਰਾਨ ਨਾ, ਮੈਂ ਖੁਤਬੇ ਚ ਨਹੀਂ ਪੜ੍ਹਦਾ ਅਰਜੁਨ, ਫਮਈਆ ਅਮਲ ਮਿਸਕਾਲ ਜ਼ਰਰਤਿਨ ਖੈਰਨ ਯਰਾ, ਜਿਸ ਇੱਕ ਰਾਈ ਦੇ ਦਾਣੇ ਦੇ ਬਰਾਬਰ ਜ਼ਰਰੇ ਦੇ ਬਰਾਬਰ ਵੀ ਚੰਗਾ ਕੰਮ ਕੀਤਾ ਵੇਖ ਲਵੇਗਾ ਅੱਗੇ ਜਾ ਕੇ। ਵਮਈਆ ਅਮਲ ਮਿਸਕਾਲ ਜ਼ਰਰਤਿਨ ਸ਼ਰਰਨ ਯਰਾ, ਜਿਸ ਕੋਈ ਵੀ ਛੋਟੇ ਤੋਂ ਛੋਟਾ ਬੁਰਾ ਕੰਮ ਕੀਤਾ ਉਹ ਉਹਨੂੰ ਦੇਖ ਲਵੇਗਾ। ਤੋ ਆਲੇ ਕੂਫਾ ਆਏ ਤੇ ਉਹ ਐਸ ਨਾਮੀ ਇੱਕ ਬੰਦਾ ਸੀ ਜਿਹਦੇ ਨਾਲ ਲੋਕ ਮਜ਼ਾਕ ਕਰਦੇ ਸੀ। ਫਕਾਲ ਉਮਰ ਹਲ ਹਾ ਹੁਨਾ ਅਹਦੁਮ ਮਿਨਲ ਕਰਨੀ ਗੈਨ ਫਜਾ ਅਦਾਲਿਕ ਰਜੁਲ। ਹਜ਼ਰਤ ਉਮਰ ਫਾਰੂਕ ਰਜ਼ੀ ਅੱਲਾਹ ਤਾਲਾ ਨੂੰ ਆਪ ਨੇ ਪਹਿਲੇ ਬੜਾ ਅਰਸਾ ਤਲਾਸ਼ ਕੀਤਾ। ਇਸ ਤੋਂ ਥੱਲੇ ਜਿਹੜੀ ਹਦੀਸ ਪਾਕ ਹੈ ਉਹਦੇ ਚ ਬੜੀ ਵਜ਼ਾਹਤ ਦੇ ਨਾਲ ਬਿਆਨ ਹੈ ਕਿ ਹਜ਼ਰਤ ਉਵੈਸੇ ਕਰਨੀ ਦੇ ਬਾਰੇ ਹਜ਼ੂਰ ਦੱਸ ਕੇ ਗਿਆ ਹੈ ਤੇ ਹਜ਼ਰਤ ਉਮਰ ਕੋਲ ਜਦੋਂ ਕੂਫਾ ਫਤਿਹ ਹੋਇਆ, ਯਮਨ ਔਰ ਇਸ ਸਾਈਡ ਦੇ ਲੋਕ ਜਦੋਂ ਵਫਦ ਦੀ ਸੂਰਤ ਚਾਹੁੰਦੇ ਹੈ ਤੇ ਹਜ਼ਰਤ ਉਮਰ ਬਿਨ ਖਤਾਬ ਰਜ਼ੀ ਅੱਲਾਹ ਤਾਲਾ وكان عمر بن الخطاب اذا اتى عليه امداد اهل اليمن سالهم افيكم ويس بن عامر افيكم ويس بن عامر افيكم ويس بن عامر حتى اتى على ويس فقال انت ويس بن عامر قال نعم حضرت عمر بن الخطاب رضي الله تعالى عنه حضور علیہ الصلوۃ والسلام نے دسیا سی کہ یمن دے وچوں جڑے لوگ آن گے کمک آئے گی ਜੀ ਬਣ ਕੇ ਆਣਗੇ ਬਾਦਸ਼ਾਹ ਦੇ ਕੋਲ, ਉਹਨਾਂ ਦੇ ਲੋਕ ਆਣਗੇ ਜਦੋਂ ਤੇ ਫਰਮਾਇਆ ਉਹਨਾਂ ਵਿੱਚ ਉਵੈਸ ਬਿਨ ਆਮਿਰ ਹੋਏਗਾ। ਹਜ਼ਰਤ ਉਮਰ ਬਿਨ ਖਤਾਬ ਰਜ਼ੀ ਅੱਲਾਹੁ ਤਾਲਾ ਅਨਹੁ ਆਪਨੇ ਕਈ ਸਾਲ ਤਲਾਸ਼ ਕੀਤਾ, ਬਲਕਿ ਜਦੋਂ ਆਪ ਅਮੀਰੁਲ ਮੋਮਿਨੀਨ ਖਲੀਫਤੁਲ ਮੁਸਲਿਮੀਨ ਬਣੇ ਤੇ ਅੱਜ ਦੇ ਮੌਕਾ ਤੇ ਹਜ਼ਰਤ ਉਮਰ ਬਿਨ ਖਤਾਬ ਐਲਾਨ ਕਰਦੇ ਸੀ ਅਫੀਕੁਮ ਉਵੈਸ ਬਿਨ ਆਮਿਰ, ਐ ਹਾਜੀਓ ਕਿਆ ਤੁਹਾਡੇ ਵਿੱਚ ਉਵੈਸ ਬਿਨ ਆਮਿਰ ਹੈ? ਤੇ ਜਵਾਬ ਨਾ ਮਿਲਣਾ ਫਿਰ ਆਪ ਦੇ ਕੋਲ ਜਦੋਂ ਵਫਦ ਆਉਂਦੇ ਸੀ ਤੇ ਆਪ ਨੇ ਫਰਮਾਇਆ ਕਿਆ ਤੁਹਾਡੇ ਵਿੱਚ ਉਵੈਸ ਹੈ? ਇੱਕ ਬੰਦਾ ਅੱਗੇ ਆਇਆ, ਉਹਨਾਂ ਕਿਹਾ ਜੀ ਇਹ ਉਵੈਸ ਨੇ, ਤੇ ਆਪ ਨੇ ਹਜ਼ਰਤ ਉਮਰ ਨੇ ਫਰਮਾਇਆ ਅੰਤ ਉਵੈਸ ਬਨ ਆਮਿਰ, ਐ ਉਵੈਸ ਤੇਰੇ ਵਾਲਿਦ ਦਾ ਨਾਮ ਆ ਮੇਰੇ। ਕਾਲ ਨਾਮ ਕਹਿਣ ਲੱਗੇ ਹਾਂ, ਕਾਲ ਮਿਨ ਮੁਰਾਦਿਨ ਸੁਮਾ ਮਿਨ ਕਰਾਨਿਨ, ਹਜ਼ਰਤ ਉਮਰ ਬੋਲੇ ਕਿ ਤੇਰੇ ਵਾਲਿਦ ਦਾ ਨਾਮ ਆ ਮੇਰੇ, ਤੇਰੇ ਕਬੀਲੇ ਦਾ ਨਾਮ ਮੁਰਾਦ ਏ, ਫਿਰ ਤੇਰਾ ਵੱਡਾ ਕਬੀਲਾ ਕਰਨ ਏ, ਤੂੰ ਕਰਨ ਦੇ ਰਹਿਣ ਵਾਲਾ ਏ, ਉਸ ਇਲਾਕੇ ਦੇ ਰਹਿਣ ਵਾਲਾ ਏ। ਕਾਲਾ ਨਾਮ ਕਹਿਣ ਲੱਗੇ ਹਾਂ ਜੀ, ਕਾਲਾ ਫਕਾਨਾ ਬਿਕਾ ਬਰ ਸੁਨ ਫਾ ਬਰਾ ਤਮਿਨ ਹੁ ਇਲਾ ਮੌਦਿਆ ਦਿਰਹਮਿਨ, ਹਜ਼ਰਤ ਉਮਰ ਨੇ ਫਰਮਾਇਆ ਕਿ ਤੁਹਾਨੂੰ ਬਰਸ ਦੀ ਬਿਮਾਰੀ ਲੱਗੀ ਸੀ, ਉਹ ਸਾਰੀ ਠੀਕ ਹੋ ਗਈ ਏ, ਇੱਕ ਦਿਰਹਮ ਦੀ ਮਿਕਦਾਰ ਤੁਹਾਡੇ ਜਿਸਮ ਤੇ ਅਜੇ ਨਿਸ਼ਾਨ ਬਾਕੀ ਏ। ਕਾਲਾ ਨਾਮ ਉਹ ਕਹਿਣ ਲੱਗੇ ਹਾਂ ਜੀ ਗੱਲ ਐਸੇ ਹੀ ਏ। ਕਾਲ ਅੱਲਾ ਕਵਾਲਿਦਾ ਤੁਨ, ਹੁਣ ਹਜ਼ਰਤ ਉਮਰ ਨੇ ਅਗਲੀ ਨਿਸ਼ਾਨੀ ਦੱਸੀ, ਫਰਮਾਇਆ ਤੁਹਾਡੀ ਵਾਲਿਦਾ ਹੈ ਵੇ? ਕਾਲਾ ਨਾਮ ਹਾਂ ਜੀ ਮੇਰੀ ਵਾਲਿਦਾ ਏ। ਕਾਲਾ ਸਮੇਤ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ ਯਕੂਲੋ, ਹਜ਼ਰਤ ਉਮਰ ਕਹਿੰਦੇ ਨੇ ਐ ਉਵੈਸ ਮੈਂ ਜਿਹੜੀਆਂ ਨਿਸ਼ਾਨੀਆਂ ਦੱਸੀਆਂ ਨੇ, ਤੇਰਾ ਕਬੀਲਾ ਦੱਸਿਆ ਏ, ਤੇਰੇ ਵਾਲਿਦ ਦਾ ਨਾਂ ਦੱਸਿਆ ਏ, ਤੇਰੀ ਵਾਲਿਦਾ ਦੇ ਬਾਰੇ ਦੱਸਿਆ ਏ, ਇਹ ਮੈਂ ਕੋਲੋਂ ਨਹੀਂ ਪਿਆ ਦੱਸਦਾ, ਬਲਕਿ ਮੈਂ ਮੁਸਤਫਾ ਕਰੀਮ ਸੱਲੱਲਾਹੁ ਤਾਲਾ ਅਲੈਹਿ ਵਸੱਲਮ ਨੂੰ ਇਹ ਫਰਮਾਉਂਦੇ ਹੋਏ ਸੁਣਿਆ ਏ। ਯਾਤੀ ਅਲੈਕੁਮ ਵੈਸ ਬਨ ਆਮਿਰ ਮਾ ਅਮਦਾਦ ਅਹਲ ਅਲਯਮਨ ਮਿਨ ਮੁਰਾਦਿਨ ਸੁਮਾ ਮਿਨ ਕਰਨਿਨ ਕਾਨਾ ਬੀ ਬਰਸੁਨ ਫਬਰਾ ਮਿਨ ਹੁ ਇਲਾ ਮੌਦਿਆ ਦਿਰਹਮਿਨ ਲਹੂ ਵਾਲਿਦਤੁਨ
مشکا شریف دے اندر جڑی حدیث پاک ہے اس دے اندر بھی یہ بیان ہویا ہے کہ آقا کریم صلی اللہ علیہ وسلم نے بیان کیتا کہ ساڈا بڑا پیارا ہے کیونکہ حضرت اویس نال کملی والے ایڈا پیار کردے سی کہ مدینہ پاک تو باہر آپ نکلدے سی چہل قدمی واسطے تے آپ اپنے بٹن کھول دینے سینہ ننگا کر کے فرمانا انی ملاقات ظاہری کوئی نہیں لیکن قربت اتنی ہے کہ مصطفیٰ کریم نہ صرف ایک ویری کئی دفعہ نام بھی لیندے نے بٹن کھول کے یمن وچوں جڑی ہوا ہوندی او دا وی استقبال کردے تے دس دینے کہ اوتھے ساڈا پیارا ہے تے جدوں حضور سید عالم صلی اللہ علیہ وسلم نے بیان کیتا نا کہ ہن وی ہے تے ساڈا بڑا پیارا ہے اگو ذہن سوال آیا کہ مڑ ایڈا پیارا ہے تو سنیا تہاڈی زیارت واسطے آ جاوے یعنی ایسا ویکھیا نہیں جے ایڈا پیار ہوے تے مڑ انج دور کیویں رہنا ہوے کیوں دور ہے مڑ آیا کیوں نہیں اے جڑی محبت دے اندر قربت ہوندی ہے نا اے دے نالوں جڑا فراق ہوندا ہے ہجر ہوندا ہے او بھی درجے بڑے دیندا ہے اے حدیثاں تے حضرت اویس دی ذات اے بھی دسدی ہے بے محبوب مصطفیٰ کریم صلی اللہ علیہ وسلم دے در تے پہنچ جانا او بھی کمال ہے اللہ دی مہربانی ہے بندے واسطے بڑی کمال دی چیز ہے لیکن ضروری نہیں کہ جڑا اوتھے پہنچ گیا ہے او کامیاب ہو گیا ہے بلکہ کئی انج دے ہوندے نے سینکڑا میل دور بہ کے ٹھنڈیاں آواں جدوں مدینہ پاک دے ہجرت چ بھردے نے تے حضور دا قرب زیادہ مل جاندا ہے برادران اسلام حضرت اویس دے بارے جو کملی والے کریم نے بیان کیتا کہ میرا بڑا عاشق ہے میرا بڑا پیارا ہے اللہ دا بڑا عبادت گزار بندہ ہے تے لوگاں نے حیران ہو کے پوچھا پھر آندا کیوں نہیں تے میرے آقا نے فرمایا لا یدع بالیمن غیر ام له قد کان بی بیاد میرے آقا نے فرمایا لوگوں میرے نال پیار بڑا کرتا ہے مینوں ملنا بڑا چاہندا ہے لیکن یمن دے اندر او دی ایک بڈھی والدہ ہے او دی ماں ہے تے او والدہ دا اے مسلم دی حدیث دسی حضور فرمایا ہووا بہا پر او والدہ دا بڑا فرما بردار ماں یمن چوں نہیں نکلنا چاہندی او دا دل تے عاشق دا کردا کہ میں ماں سمیت مدینہ پاک ٹر جاؤں لیکن جویں وڈیریاں دا گھر دل ہوندا ہے کہ مینوں ہسپتال وی نہ لے جاؤ میرے آخری ساہ ہون تے میں ایتھے ہی ہوواں ایویں والدہ دا دل کردا میں یمن چوں نہ جاواں میں کرن اچ ہی رہواں تے عرض کیتی امی چلیے نا حضور مصطفیٰ کریم صلی اللہ علیہ وسلم دے دیار دے اندر دوان وی نال لے جانا تے ماں کہ نہیں بیٹا میرے ساواں دا پتہ کوئی نہیں پتہ نہیں اتھوں جائیے تے میری وفات ہو جائے جویں وڈیریاں تے وڈیرے وصیت کردے نے میری قبر ایتھے ہی بناویا ہے تے مینوں جنازہ فلانا پڑا ہے ماں کہ نہیں بیٹا میری زندگی دا وسا نہیں تو نہیں جا سکدا اوتے نہیں جانا تے برادران اسلام ذرا سوچو نا او عاشق کیسا ہونا ہے کہ جدے عشق دیاں مثالاں کملی والے دے رہے نے تے مڑ حضور تو دور جس رہے ہونے نے تے ہجر تے فراق کدا ہونا تے ہر وقت آپ دے نا اے جڑے رخسار سی نا رو رو کے اللہ دے خوف تے حضور دے عشق تے دے اتے زخم سن یعنی چھک دے ہی نا ہے نا کدی او ویس بنا میرے تائیں تیار پہ گھڑی نے کہا کہ ہجر تیرا جے پانی منگے تے میں خون
ਇਹ ਐਸਾ ਮਾਮਲਾ ਸੀ ਕਿ ਹਿਜਰ ਦੇ ਅੰਦਰ ਨੇ ਤੇ ਜਿਨ੍ਹਾਂ ਦੇ ਦਿਲ ਭਰ ਜਾਨੀ ਵਿਛੜਨ ਹਜ਼ੂਰ ਦਾ ਇਲਮ ਵੀ ਵੇਖੋ ਸਿਰਫ ਆਪਣੇ ਗੁਲਾਮ ਨੂੰ ਨਹੀਂ ਜਾਣਦੇ ਉਹਦੇ ਅਮਾਲ ਨੂੰ ਵੀ ਜਾਣਦੇ ਉਹ ਸਾਰੀ ਗੱਲ ਕਿ ਵਾਲਿਦਾ ਦਾ ਬੜਾ ਫਰਮਾਂ ਬਰਦਾਰ ਹੈ ਤੇ ਮੇਰੇ ਆਕਾ ਨੇ ਬਿਆਨ ਫਰਮਾਇਆ ਮੁਸਲਿਮ ਸ਼ਰੀਫ ਦੀ ਹਦੀਸ ਦੇ ਅੰਦਰ ਮੇਰੇ ਆਕਾ ਫਰਮਾਉਂਦੇ ਨੇ ਲਓ ਅਕਸਮਾ ਲਲਾਹ ਲਾ ਬਰਹੂ ਲੋਗੋ ਮੇਰਾ ਉਹ ਐਸਾ ਸਾਏ ਕਿ ਹੈ ਚੀਕੜੇ ਦਾ ਲਿਬਾਸ ਪਹਿਨਦਾ ਚੀਜ਼ਾਂ ਨੇ ਜਿਹੜੀਆਂ ਬਾਜ਼ਾਰ ਚੋਂ ਖਰੀਦੀਆਂ ਜਾਣ ਲੇਕਿਨ ਅੱਲਾ ਦਾ ਏਡਾ ਪਿਆਰਾ ਬੰਦਾ ਏ ਲਉ ਅਕਸਮਾ ਲਲਾਹ ਲਾ ਬਰਹੂ ਅਗਰ ਅੱਲਾ ਤੇ ਕੋਈ ਕਸਮ ਉਠਾ ਲੈਣ ਕਹਿ ਦੇਣ ਕਿ ਯਾ ਅੱਲਾ ਇੰਜ ਕਰ ਨਹੀਂ ਕਰਨਾ ਏ ਯਾ ਅੱਲਾ ਇੰਜ ਕਰ ਦੇ ਤੇ ਹਜ਼ੂਰ ਫਰਮਾਉਂਦੇ ਨੇ ਅੱਲਾ ਉਹਦੀ ਮੋੜੇਗਾ ਨਹੀਂ ਉਹਨਾਂ ਦੀ ਗੱਲ ਨੂੰ ਪੂਰਾ ਫਰਮਾ ਦੇਵੇਗਾ ਮੇਰੇ ਆਕਾ ਕਰੀਮ ਨੇ ਅੱਗੇ ਫਰਮਾਇਆ ਫਨਿਸਤਾਤਾ ਹਜ਼ਰਤ ਉਮਰ ਬਿਆਨ ਕਰਦੇ ਨੇ ਕਿ ਲੋਗੋ ਮੈਨੂੰ ਕਮਲੀ ਵਾਲੇ ਕਰੀਮ ਆਕਾ ਨੇ ਫਰਮਾਇਆ ਸੀ ਕਿ ਅਗਰ ਮੁਮਕਿਨ ਹੋਵੇ ਉਮਰ ਤੇ ਆਪਣੇ ਵਾਸਤੇ ਬਖਸ਼ਿਸ਼ ਦੀ ਦੁਆ ਕਰਵਾਇਆ ਜੇ ਤੇ ਹਜ਼ਰਤ ਉਮਰ ਕਹਿੰਦੇ ਨੇ ਫਫਾਲ ਦੁਆ ਕਰੋ ਜੀ ਹਜ਼ੂਰ ਨੇ ਕਿਹਾ ਏ ਤੇ ਫਸਤਗਫਿਰ ਲੀ ਮੇਰੇ ਵਾਸਤੇ ਦੁਆ ਕਰੋ ਫਸਤਗਫਰ ਲਹੂ ਤੇ ਹਜ਼ਰਤ ਉਵੈਸ ਬਿਨ ਆਮਿਰ ਨੇ ਦੁਆ ਕੀਤੀ فقال له عمر اين تريد قال الكوفه مڑ حضرت عمر بن خطاب جنہاں نو اینے عرصے دا چا سی حج دے موقعیاں تے اویس بن عامر نے پوچھیا اج اویس سامنے آ گئے نے دعا کراون تو بعد حضرت عمر بن خطاب پوچھ دے نے اين تريد کتھے جان دا ارادہ اے قال الكوفه تا انہاں کہیا کہ میں کوفہ جانا چاہنا واں قال الا اقبل لك الى عاملها حضرت عمر فرماندے نے کہ اے اویس اگر ایسا ہو کہ میں کوفہ دے عامل تے گورنر نو خط لکھ دینا وا کہ اویس بن عامر آ رہے نے انہاں نو خصوصی پروٹوکول دیتا جائے اے جو چاہن کردے رہن تے حضرت اویس کہن لگے نا نا خط نہ لکھیا جے اکون فی غبرا الناس احب الیا ਪਸੰਦ ਲੱਗਦਾ ਹੈ ਕਿ ਮੈਂ ਮਫਲੂਕ ਹਾਲ ਲੋਕ ਜਿਨ੍ਹਾਂ ਦੇ ਬਾਲ ਬਿਖਰੇ ਹੋਏ ਨੇ ਉਹਨਾਂ ਗੁਰਬਾ ਦੇ ਅੰਦਰ ਬਹਿ ਕੇ ਜ਼ਿੰਦਗੀ ਗੁਜ਼ਾਰ ਚੱਲਦਾ ਤੇ ਹਜ਼ਰਤ ਉਵੈਸ ਬਿਨ ਆਮਰ ਨੇ ਇਹ ਜਿਹੜਾ ਅੰਦਾਜ਼ ਇਖਤਿਆਰ ਕੀਤਾ ਹੈ ਇਹ ਇਸ ਵਾਸਤੇ ਕੀਤਾ ਕਿ ਜਿਹੜਾ ਨਫਸ ਹੈ ਨਾ ਨਫਸ ਇਹਦੀ ਖਾਹਿਸ਼ ਹੁੰਦੀ ਹੈ ਮੈਨੂੰ ਸ਼ੋਹਰਤ ਮਿਲੇ ਮੈਨੂੰ ਲੋਕ ਆਖਣ ਵਾਹ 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 ਅੱਛਾ ਲੱਗ ਰਿਹਾ ਇਹ ਨਫਸ ਜਿਹੜਾ ਹੈ ਇਹਦੀ ਖਾਹਿਸ਼ ਹੁੰਦੀ ਹੈ ਮੇਰੇ ਕੋਲ ਮਾਲ ਹੋਵੇ ਮੈਂ ਅੱਛਾ ਖਾਵਾਂ ਅੱਛਾ ਸਵਾਂ ਅੱਛਾ ਪਾਵਾਂ ਤੇ ਫਰਮਾਇਆ ਕਿ ਮੈਨੂੰ ਇਹ ਨਹੀਂ ਚਾਹੀਦਾ ਮੇਰਾ ਤਾਂ ਮਿਸ਼ਨ ਹੀ ਉਹ ਹੋਵੇ ਜਿਹੜਾ ਹਜ਼ੂਰ ਡਿਊਟੀ ਲਾਈ ਹੈ ਅੱਲਾ ਡਿਊਟੀ ਲਾਈ ਹੈ ਕਿ ਮੈਂ ਨਫਸ ਦੇ ਮੁਖਾਲਿਫ ਅਮਲ ਕਰਨਾ ਨਫਸ ਦੇ ਮੁਖਾਲਿਫ ਅਮਲ ਕਰਨਾ ਹੈ ਫਰਮਾਇਆ ਮੈਂ ਉਹ ਬੰਦੇ ਜਿਨ੍ਹਾਂ ਦੇ ਬਾਲ ਵੀ ਬਿਖਰੇ ਹੁੰਦੇ ਨੇ ਗਬਰਾ ਉੱਤੇ ਗੁਬਾਰ ਪਈ ਹੁੰਦੀ ਹੈ ਮੈਂ ਉਹਨਾਂ ਚ ਰਹਿਣਾ ਜ਼ਿਆਦਾ ਪਸੰਦ ਕਰਨਾ ਇਹ ਔਲੀਆ ਅੱਲਾ ਸਾਰਿਆਂ ਦਾ ਪੈਗਾਮ ਸੀ ਜਿਵੇਂ ਮੈਂ ਪਿਛਲੇ ਜੁਮੇ ਹਜ਼ਰਤ ਸੈਯਦਨਾ ਗੌਸੇ ਆਜ਼ਮ ਰਜ਼ੀ ਅੱਲਾਹੁ ਤਾਲਾ ਦੀ ਤਾਲੀਮਾਤ ਦਾ ਦੱਸਿਆ ਕਿ ਆਪ ਨੇ ਵੀ ਨਫਸ ਦੇ ਤਜ਼ਕੀਏ ਤੇ ਜ਼ੋਰ ਦਿੱਤਾ ਕਿ ਇਹਦੇ ਅੱਲਾਓ ਇਹਦੀ ਨਾ ਮੰਨੋ ਇਹ ਦੁਸ਼ਮਣ ਹੈ ਸਾਡਾ ਵੀ ਸਾਡੇ ਦੀਨ ਦਾ ਵੀ ਇਹਨੂੰ ਤਜ਼ਕੀਆ ਕਰੋ ਇਹਨੂੰ ਪਾਕ ਕਰੋ ਇਹਨੂੰ ਢਾਲੋ ਇਹਦੇ ਤੇ ਪਾਬੰਦੀਆਂ ਲਾਓ ਤੇ ਸ਼ਰੀਅਤ ਮੁਸਤਫਾ ਦੇ ਮੁਤਾਬਿਕ ਚੱਲੇ ਇਹੀ ਅੱਲਾ ਦੇ ਵਲੀਆਂ ਪੈਗਾਮ ਦਿੱਤਾ ਹਜ਼ਰਤ ਉਵੈਸੇ ਕਰਨੀ ਦਾ ਵੀ ਇਹੀ ਪੈਗਾਮ ਸੀ ਕਿ ਜ਼ਾਦ ਜ਼ਰੂਰੀ ਨਫਸ ਕੁੱਤੇ ਨੂੰ ਫਹਿਮਾ ਫਹਿ
खचीवे पसंद लगता है। और मेरे करीम आका अलैहि सलातो व सलाम आपने भी फकरे इख्तियारी इख्तियार किया, फरमाया लौशेतु लसारत मायल जिबाल सहाबा, मैं चाहवा ते पहाड़ सोने दे बन के मेरे नाल टुरन, लेकिन मुस्तफा करीम सल्लल्लाहु अलैहि वसल्लम दुआ कर दे है अल्लाहुम्मा हयनी मिस्कीना व अमितनी मिस्कीना, या अल्लाह मेनू जिंदा रखी ते मिस्कीन, मैं दुनिया तो जावा ते मिस्कीन, वहशुरनी फी जुमराती मसाकीन, या अल्लाह मैं अशर नु उठा ते तां वी मिस्कीना दे जुमरा दे जुमरा दे। ए जेड़ा मिस्कीन होना है ना, एटी शान वाली चीज है कि जेड़ी खुतबा दे अंदर मैं आया करीमा पढ़ी सूरा कमर दी आखिरी दो आयात, अल्लाह फरमाता इन्नल मुत्तकीन फी जन्नातिन व नहर, बेशक जेड़े मुत्तकी ने तकवा वाले, मैं एक जुम्मे ते तुहानू दस्सिया सी कि एक मोमिन और मुसलमान होना ये अल्लाह ने फजल कर दिता है, हुण साडी मंजिल है तकवा इख्तियार करना मुत्तकी बन जाना, ते अल्लाह फरमांदा जेड़ा मुसलमाना इच्चू मोमिना इच्चू मुत्तकी बनेगा फी जन्नातिन व नहर, ओ बागात और नहरां दे अंदर जन्नत च होएगा। ते अगली शान की है जेड़े खास बंदे फी मकादि सिदकिन सच दी मंजिल च होणगे इंदा मलीक मुक्तदिर, उस अजीम बादशाह अल्लाह ताला दी खास मंजिल होएगी महशर दे मैदान च, जेड़ी ऐसी पोशीदा होएगी कि उत्थे हर कोई नहीं जाएगा, वो खास बंदियां दी जेड़ी फरमाया ना सच दी मंजिल च होणगे उस अजीम कुदरत वाले रब दी बारगाह च। उलमा फरमांदे ने कि हजरत उवैस करनी भी उन्हां लोगां च ही ने, ते उत्थे उन्हां जाणा है जिन्हां जिंदगी च मिस्कीनी नूं पसंद कीता, गरीबी नूं पसंद कीता, दुनिया पिछे ना टुरे, ते अपने आप दी ना नूं वड्डा करन दा ना सोचिया, जे जिंदगी च मस्तूरुल हाल रहे ते अल्लाह कयामत वाले दिन भी उन्हां नूं अपने अर्श दे दाईं तरफ एक खास पोशीदा मजलिस होएगी जिहड़ी उहदे खास मुकर्रबीन दी है, उत्थे जगह देवेगा और हजरत उवैस करनी उन्हां दे सरखैल होणगे। तो मिस्कीन हजूर फरमांदे ने अर्ज करदे ने या अल्लाह मैनू मिस्कीन रख, दुनिया तो जावां ते मिस्कीन, उठा ते मिस्कीन, और हजरते वैसे करनी दा ये पैगाम औलिया अल्लाह ने बड़ा दिता है। एक भी है कि बंदा दुनिया नू हजरत सुमाने गनी दे उस पैटर्न ते रखे, लेकिन मुश्किल बड़ा है हजरत सुलेमान अलैहि सलाम रोकर हर शय नू मुड़ सही रखे, ये बड़ा वड्डा इम्तिहान है। जिहड़े फुकरा ने ना उन्हें यह कढ़िया है कि जे दुनिया दा जो
ਕੋਈ ਵੀ ਚੀਜ਼ ਉਹਦਾ ਹਿਸਾਬ ਦੇਣਾ ਨਾ ਹੋਈ ਤੇ ਹਿਸਾਬ ਤਾਂ ਨਾ ਦੇਣਾ ਪੁੱਛ। ਉਹ ਇਕੱਲਾ ਦਾ ਦਰਵੇਸ਼ ਸੀ ਤੇ ਉਹ ਆਪਣੇ ਮੁਰੀਦ ਨੂੰ ਆਪਣੇ ਸ਼ਾਗਿਰਦ ਨੂੰ ਇਹ ਗੱਲ ਸਮਝਾਉਂਦਾ ਪਿਆ ਸੀ। ਉਹ ਆਂਦਾ ਨਹੀਂ ਹਜ਼ਰਤ ਮਾਲ ਰੱਖਣ ਚ ਕੀ ਹਰਜ ਹੈ, ਤੇ ਉਹਨਾਂ ਨਾਲ ਤੁਰਿਆ ਤੇ ਪੱਤਨ ਤੇ ਤੁਰ ਗਏ, ਬੇੜਾ ਉਹਦੇ ਚ ਬੈਠੇ, ਲੋਕਾਂ ਵਿੱਚ ਸਮਾਨ ਰੱਖਿਆ ਤੇ ਅਗਾਂ ਤੁਰ ਪਏ। ਜਿਸਲੇ ਦੂਜੇ ਪਾਸੇ ਦੂਜੇ ਕੰਢੇ ਤੇ ਗਏ, ਆਪ ਉਤਰੇ, ਚਾਦਰ ਮੋਢੇ ਤੇ ਰੱਖੀ, ਉਹਨੂੰ ਵੀ ਨਾਲ ਲਿਆ ਜਿਹੜਾ ਕਿਰਾਇਆ ਬਣਦਾ ਮਲਾ ਦਾ, ਉਹ ਦਿੱਤਾ ਤੇ ਤੁਰ ਪਏ। ਤੁਰਦੇ ਵਾਹਵਾ ਦੂਰ ਤੁਰ ਗਿਆ ਤੇ ਹਜੇ ਤੱਕ ਦੂਜੇ ਲੋਕ ਆਪਣਾ ਸਮਾਨ ਕੋਈ ਲਾਂਦਾ ਪਿਆ, ਕੋਈ ਬੋਰੀਆਂ ਪਿਆ ਲਾਂਦਾ, ਕੋਈ ਜਾਨਵਰ ਪਿਆ ਲਾਂਦਾ, ਤੇ ਮੁੜ ਉਹਨਾਂ ਦੇ ਹਿਸਾਬ ਪਿਆ ਹੁੰਦੇ ਨੇ ਇਹਦੇ ਕਿੰਨੇ ਬਣੇ ਤੇ ਇਹਦੇ ਤੇ ਕਿੰਨੇ ਨਗ ਨੇ। ਉਹ ਉੱਥੇ ਜਾ ਕੇ ਫਰਮਾਇਆ ਕਿ ਦੌਲਤ ਰੱਖ ਲਵੀਏ ਨਾ, ਇਹਦੇ ਹੱਕ ਅਦਾ ਕਰੀਏ, ਜ਼ਕਾਤ ਸਦਕਾ ਹਰਾਮ ਦਾ ਨਾ ਹੋਵੇ ਤੇ ਹਰਜ ਨਹੀਂ, ਮੁਸ਼ਕਲ ਬੜਾ ਹੈ। ਲੇਕਿਨ ਫਰਮਾਇਆ ਸਾਨੂੰ ਇਹ ਵੀ ਘਾਟੇ ਦਾ ਸੌਦਾ ਲੱਗਦਾ ਹੈ, ਉਹ ਇਸ ਤੋਂ ਕਿ ਹਰ ਸ਼ਾਇਦ ਦਾ ਹਿਸਾਬ ਤਾਂ ਦੇਣਾ ਹੈ ਨਾ, ਜਿਹੜਾ ਮਸਕੀਨ ਹੋਣਾ ਤੇ ਇੱਕ ਅਮੀਰ ਹੋਣਾ। ਫਰਮਾਇਆ ਜਿਹੜੇ ਮਸਕੀਨ ਹੋਣੇ ਨੇ ਉਹਨਾਂ 500 ਸਾਲ ਪਹਿਲੇ ਜੰਨਤ ਚ ਅਮੀਰਾਂ ਤੋਂ ਟੁਰ ਜਾਣਾ, 500 ਕਿਉਂਕਿ ਕੁਰਾਨ ਆਉਂਦਾ ਹਰ ਸ਼ਾਇਦ ਦਾ ਹਿਸਾਬ ਦੇਣਾ ਜੇ, ਜਿਹਦੇ ਕੋਲ ਹੈ ਹੀ ਕੋਈ ਨਾ ਉਹਦਾ ਕੀ ਹਿਸਾਬ ਹੈ। ਜਿਹਦੀਆਂ ਬਾਦਸ਼ਾਹੀਆਂ ਨੇ ਮੁੜ ਹਰ ਹਰ ਸ਼ਹਿ ਦਾ ਹਿਸਾਬ ਦੇਣਾ, ਤਾਂ ਹੀ ਤਿਆਰ ਵੇਖੜੀ ਕਹਿੰਦੇ ਨੇ ਦੁਨੀਆ ਨਾਲ ਨ ਗਈ ਕਿਸੇ ਦੇ ਗੁਫ਼ਤਗੂ ਦਾ ਹੋ ਗਿਆ। ਤੋ ਹਜ਼ਰਤ ਉਵੈਸੇ ਕਰਨੀ ਆਪ ਦੀ ਸ਼ਾਨ, ਆਪ ਦਾ ਮਕਾਮ ਔਰ ਤੌਹੀਦ, ਇਨਸ਼ਾਅੱਲਾ ਅਗਲੇ ਜੁਮੇ ਤੇ ਤੌਹੀਦ ਕੀ ਹੈ, ਸ਼ਿਰਕ ਕੀ ਹੈ, ਤੌਹੀਦ ਦੇ ਮਜ਼ੀਦ ਤਕਾਜ਼ੇ ਇਸ ਤੇ ਬਿਆਨ ਹੋਏਗਾ।